आज के प्रोग्राम में हम आपकी मुलाकात रुस्तम जमा जनाब भोलू पहलवान से करा रहे हैं। लीजिए समाप्त फरमाइए रेडियो ऑटोग्राफ। मजा सामीन तोड़े कन्नन ए आवाज राजा फारूक अली खान जी पहुंच रही है। इसलिए मेरे को पाकिस्तान दे बायसे फखर पहलवान पोलू पहलवान रुस्तम ज़मा पोलू पहलवान तशरीफ रखते हैं। उही पहलवाना वाला जिरा जिस्म हुंदा है डील डॉल जिस्म वाल उस तरह दे नहीं जिस तरह अजकल दे नौजवानों दे मुंडिया ने फैशन अख्तियार किया है वो नहीं, बल्कि कुर्ता शलवार पाई हुई है ते मुछा जिस तरह एक पुराने जमाने का फैशन हुंदा सी, ना ज़्यादा लम्बियाँ ना छोटियाँ, वो मुछा रखी हुई तुहानू पोलू आ गए जी। मेरा नाम फारूक है जी। मुमकिन है जी मैनू लाड विच मेरे नाल जदों छोटा हुंदा सां ते मेरे माँ प्यो कुछ होर आखदे हो तुहानू पोलू कहिंदे सी जी। मैं पुछना चाहुंदा जी कि आया तुहाडा नाम ही पोलू है जी या तुहाडा कोई इसमें ग्रामी कोई अलग है? ना तो मेरा मंजूर हुसैन है। मंजूर हुसैन जी? जी जी। तो वैसे लाड दे पोलू बोलू कहने। अच्छा, ये मेरे नानी ने नाम रखे है जी पल्लू पहलवान जी। अच्छा, तुहाडे नाना कल्लू पहलवान सर जी। अच्छा, ये फरमाओ कि तुहाडे वाले साहब का की संग्रामी? इमाम बख्श पहलवान। इमाम बख्श पहलवान को वो तो जनाब अपने जमाने से खुद छे सन जी। अच्छा, तो गामा पहलवान जी जेडे उस मेहमान सन तुहाडे वांगर लकब गामा पहलवान दे बाद तुसा हासिल कीता जी। खूब माशाल्लाह। अच्छा, ते जिहड़ा फन है जी ये तुसा किस उम्र से शुरू किया जी? कोई 9 साल की उम्र। अच्छा, 9 साल की उम्र जी। 9 साल की उम्र तुहाडे मामा जी तुहानू लै गए अपने कोल जी, परवरिश उन्होंने की थी जी जी जी। अच्छा, ते तुसी ए अखाड़े जन सौ रोज तकरीबन ये किन्ने घंटे रोज प्रैक्टिस करते हो जी? सुबह शाम ने जी कोई 10 घंटे हो जाते हैं। 10 घंटे जी रोज जी? अच्छा, नहीं जुमे रात नूं नहीं करदी। अच्छा, जुमे रात नूं नहीं होंदी जी। अच्छा जी, तुहाडे फन दे विच किसे नूं उस्ताद फड़ना भी एक बड़ी वड्डी गल है जी, यानी उस्ताद दा दर्जा ते मेरे नज़दीक बड़ा उच्चा है जी, यानी स्कूल दा तालिब इल्म होए जी या कॉलेज दा तालिब इल्म होए जी, ओहदे वास्ते उस्ताद बाप दे दर्जा रखते जी। लेकिन जो तुम कोई उस्ताद फड़ते हो जी तो वो कोई रस्म होंगी जी, वो की रस्म होंगी जी, वो किस तरह अदा की जाती जी? मसल सारे भलवाना की दावत की जाती, उस्ताद खलीफे इकट्ठे किए जाते हैं जी जी, कि भाई मैं फलाने भलवान का शागिर्द बनया। ठीक है जी। अपनी बसात के मुताबिक जी मसल कई ऐसे ने सिर्फ मठियाई मठियाई रखते अपने उस्ताद में जी पगड़ी रोटा दे देंगे जी जी, ते कई ऐसे ने नाल बाकी दियां नूं भी बुला लेंदे ने। अच्छा जी। कुछ शरीक कर लेंदे ने कि जी मैं शागिर्द बनन लगा वा। ठीक है जी। सलाम। अच्छा जी, तुसी एक नाम लिया खलीफे दा जी। अच्छा, खलीफे तो की मुराद है जी? एक तो है ना जी पहलवान जी, खलीफे तो की मुराद है? एक उस्ताद होंदे ने जी ते एक खलीफे होंदे ने ओहदे बाद जी जी। खलीफे जिहड़े होंदे ने ओ दादु मसलन दसन दे लई जी, वर्जिश कराने लई देखभाल करने दे लई जी जी, उन्हां दा होना जरूरी जी जी। अच्छा, यानी खलीफा साहब ने जेड़े जी ओ पहलवानी छड चुके होंदे ने जी? हां, तकरीबन छड़ी हुंदी है, छड़ी हुंदी है, लेकिन ओ सिर्फ दा वगैरह दसण वास्ते ओ जी देखभाल करनी दादु दसणे जी जी। अच्छा जी, तुहाडे माशाल्लाह होर किन्ने भाई ने जी? ਅਸੀਂ ਸਾਰੇ 6 ਭਾਈ ਹਾਂ ਜੀ। ਅੱਛਾ ਜੀ, ਕੀ ਉਹਨਾਂ ਦੇ ਨਾਮ ਨੇ ਜੀ? ਮੇਰਾ ਨਾਮ ਮਨਜ਼ੂਰ ਹੁਸੈਨ ਹੈ ਜੀ, ਮੇਰੇ ਤੋਂ ਛੋਟੇ ਦਾ ਨਾਮ ਹਸਨ ਬਖਸ਼ ਜੀ, ਉਸ ਤੋਂ ਛੋਟਾ ਆਜ਼ਮ,
फिर असलम अकरम गोगा। जी जी ठीक है जी। अच्छा जी जदों तुहानू दा दसे जांदे ने जी ते उहनां दावां दे कई नां हुंदे ने जी, मसलन कला जंग है, तोबी पटड़ा है, या इस तरह के होर दो तीन नाम एक दो मैनू भी आउंदे ने जी। होर कड़े कड़े दा ने जी मशहूर दा? वैसे उस्ताद ने 360 लिखे हुए ने। 360 जी। अच्छा 360 दा फिर इन्हां दे तोड़। जी जी। वैसे इन्हें तो कोई नहीं मार सकता। जी जी। फिर बस जेड़ा जेड़ा कोई किसी की समझ जाना अपना अपना दा मार। अच्छा तुसी इन्हां 360 दावां विचों किन्ने कु दा सिखे? मैं तो जी कोई भी नहीं जो सिखिया समझे। नहीं ये तो खैर तुसी कसर नस्ती कहने दा काम तो काम पै लैंदे हो ना, लेकिन ऐसे तुसी रुस्तमे दवां हो ते ए ते मैं नहीं मनदा। सब तुहाडियां दावां पाईआं नहीं चलां मेरी मेहरबानी। जी अच्छा ये फरमाओ कि जिन्ने दा तुहानूं आउंदे ने उन्हां दावां विचों ओह किहड़ा दा है जिहड़ा कोई भी पहलवान तुहाडे जिस अगे चढ़ जाए, जिसे पंजाबी च कहना चाहिए कि जो तुहाडे टेटे चढ़ जाए ते फिर बच के नहीं निकल सकदा, ओह किहड़ा दा है? ओह जी कैद हैगी जी। कैद? जी। अच्छा ओह की चीज़ है जी कैद? मसलन मैं इस दा दा नाम पहलां कदी नहीं सुणिया जी। ਉਹ ਜੀ ਥੱਲੇ ਰੱਖ ਕੇ ਨਾ ਜੀ ਗਰਦਨ ਦੇ ਗੋਡਾ ਰੱਖੀ ਦਾ ਤੇ ਜ਼ਰਾ ਅਗਲਾ ਬਾਂਹ ਉੱਚੀ ਕਰੇ ਤੇ ਉਹਦੀ ਬਾਂਹ ਉਹਦੇ ਵਿੱਚ ਆਪਣੀਆਂ ਲੱਤਾਂ ਦੇ ਵਿੱਚ ਚੜਾ ਲਏਗੀ। ਜੀ ਹਾਂਜੀ ਉਹ ਫਿਰ ਉੱਥੋਂ ਬਚ ਨਹੀਂ ਸਕਦਾ। ਜੀ ਅੱਛਾ ਉੱਥੋਂ ਢਹੇ ਰਹੀ ਉੱਥੋਂ ਉਹ ਬਚ ਨਹੀਂ ਸਕਦਾ? ਇਨਸ਼ਾ ਅੱਲਾਹ ਨਹੀਂ ਬਚ। ਅੱਛਾ ਅੱਛਾ ਜੀ ਤੁਹਾਨੂੰ ਜਿਹੜਾ ਕਹਿ ਦੇ ਇਹ ਸਭ ਤੋਂ ਜ਼ਿਆਦਾ ਜਿਹੜਾ ਤਕਰੀਬਨ ਬਿਲਕੁਲ ਥੋੜੀਆਂ ਕੁਸ਼ਤੀਆਂ ਬੋਲਿਆ ਜੇ। ਜੀ ਜੀ ਅੱਲਾ ਮੀਆਂ ਦੀ ਐਸੀ ਕਰਮ ਨਾਲ ਹੋਈ ਮੈਂ ਜਦੋਂ ਪਹਿਲੀ ਕੁਸ਼ਤੀ ਬੋਲਿਆ ਵਾ ਤੇ ਉਹ ਗਿਣਤੀ ਦੇ ਪਹਿਲਵਾਨ ਦੇ ਨਾਲ ਬੋਲਿਆ ਸੀ। ਪਹਿਲੀ ਕੁਸ਼ਤੀ ਕਿਹਨੂੰ ਬੋਲੀ ਜੀ? ਪਹਿਲੀ ਕੁਸ਼ਤੀ ਹਸਨ ਬਖਸ਼ੀ ਦਾ ਲੜਕਾ ਸੀ ਉਸ ਵੇਲੇ। ਅੱਛਾ ਅਹਿਮਦ ਬਖਸ਼? ਅਹਿਮਦ ਬਖਸ਼ ਜੀ। ਉਹਦੀ ਤਾਂ ਮੇਰੀ ਕੁਸ਼ਤੀ ਹੋਈ ਹੈ ਤੇ ਉਹ ਬਰਾਬਰ ਰਹੀ ਬਰਾਬਰ ਰਹੀ। ਅੱਛਾ ਜੀ। ਫਿਰ ਦੂਸਰੀ ਕੁਸ਼ਤੀ ਮੇਰੀ ਅਲੀਮ ਨਾਲ ਹੋਈ, ਉਹ ਚੂਹੇ ਪਹਿਲਵਾਨ ਜੀ ਦਾ ਲੜਕਾ ਸੀ। ਅੱਛਾ ਜੀ। ਉਹਨੂੰ ਮੈਂ ਢਾ ਲਿੱਤਾ ਜੀ। ਅੱਛਾ। ਫਿਰ ਚਿਰਾਗ ਨਾਈ ਸੀ, ਉਹਦੇ ਨਾਲ ਮੇਰੀ ਕੁਸ਼ਤੀ ਹੋਈ, ਉਹ ਬਰਾਬਰ ਰਹੀ। ਬਰਾਬਰ ਰਹੀ ਜੀ। ਜੀ ਜੀ। ਅਤੇ ਫਿਰ ਉਹਦੇ ਬਾਅਦ ਪੂਰਨ ਸਿੰਘ ਨਾਲ ਹੋਈ। ਅੱਛਾ। ਬੜਾ ਚੰਗਾ ਪਹਿਲਵਾਨ ਸੀ ਪੂਰਨ ਸਿੰਘ। ਇਹ ਤੁਸੀਂ ਕ੍ਰਾਈਮੇ ਪਾਕਿਸਤਾਨ ਦੇ ਬਾਅਦ ਦੀ ਗੱਲ ਕਰ ਰਹੇ ਹੋ? ਪਹਿਲਾਂ ਸਭ ਪਹਿਲੂ ਨਹੀਂ ਪਹਿਲਾਂ ਨਹੀਂ। ਅੱਛਾ ਪੂਰਨ ਸਿੰਘ ਜੀ? ਜੀ। ਅੱਛਾ ਅੱਛਾ ਪਹਿਲਵਾਨ ਸੀ ਜੀ, ਉਹਦੇ ਨਾਲ ਹੋਈ, ਉਹਨੂੰ ਉਡਾਇਆ। ਅੱਛਾ। ਫਿਰ ਲਾਹੌਰ ਰੌਂਸੇ ਪਹਿਲਵਾਨ ਨਾਲ ਹੋਈ, ਬੁਲਟ ਪਹਿਲਵਾਨ ਨਾਲ ਹੋਈ, ਇਹਨਾਂ ਨੂੰ ਵੀ ਉਡਾਇਆ ਜੀ। ਅੱਛਾ ਜੀ। ਫਿਰ ਕੋਲਹਾਪੁਰ ਦੇ ਪਹਿਲਵਾਨ ਹੈਗੇ ਸਨ ਜੀ, ਕੋਲਹਾਪੁਰ ਜੀ ਦੇ ਇਤਿਹਾਸ ਤੇ ਨਾ ਜੀ ਵਾਲ ਸਾਹਿਬ ਸਾਡੇ ਰੁਸਤਮੇ ਹਿੰਦ ਉੱਥੇ ਹੀ ਬਣੇ ਹੋਏ ਜੀ। ਠੀਕ ਹੈ ਜੀ। ਉਹਨਾਂ ਨੂੰ ਉੱਥੋਂ ਰਕਮ ਮਿਲਿਆ ਜਾ ਰੁਸਤਮੇ ਹਿੰਦੀ ਦਾ ਜੀ। ਅਤੇ ਉੱਥੇ ਭਲਵਾਨ ਹੈਗੇ ਸਨ ਜੀ ਦੋ ਤਿੰਨ, ਇੱਕ ਤੜਾਕਿਆ ਸੀ। ਅੱਛਾ। ਉਹਨੇ ਕੋਈ 6-7 ਭਲਵਾਨ ਢਾ ਲਿੱਤੇ ਜੀ ਆਪਣੇ ਇੰਡੀਆ ਦੇ, ਸਾਰਾ ਉਹ ਇੰਡੀਆ ਸੀ ਜੀ। ਅਤੇ ਉਹ ਕਹਿਣ ਵੀ ਇਹਦੇ ਨਾਲ ਹੁਣ ਘੁਲਾਉਣ ਲਈ ਮੰਗਾਓ। ਜੀਜੇ ਭਲਵਾਨ ਨਾਲ ਘੁਲਿਆ, ਉਹਨੇ ਜੀਜੇ ਨੂੰ ਢਾ ਲਿਆ, ਅਲਾ ਬਖਸ਼ ਪਹਿਲਵਾਨ ਨਾਲ, ਨਿਜ਼ਾਮ ਪਹਿਲਵਾਨ ਨਾਲ, ਗੁਲਾਮ ਮਹੀਦੀਨ ਨਾਲ, ਇਸ ਤਰ੍ਹਾਂ ਉਹਨੇ 6-7 ਪਹਿਲਵਾਨ ਜਿਹੜੇ ਚੰਗੇ ਚੰਗੇ ਸੀ ਨਾ ਜੀ ਉਹਨੇ ਢਾ ਲਿੱਤੇ। ਉਹਨਾਂ ਨੇ ਫਿਰ ਮੇਰੀ ਤੇ ਉਹਦੀ ਕੁਸ਼ਤੀ ਕਰਾਈ ਜੀ ਉੱਥੇ, ਮੇਰੀ ਤੇ ਉਹਦੀ ਕੁਸ਼ਤੀ ਹੋਈ ਅਤੇ ਮੈਂ ਉਹਨੂੰ ਅੱਲਾ ਮੀਆਂ ਦੀ ਕਰਮ ਵਾਲੀ ਨਾਲ 1 ਮਿੰਟ ਹੀ ਢਾ ਲਿੱਤਾ ਜੀ। ਅੱਛਾ। 1 ਮਿੰਟ ਵੀ ਨਹੀਂ ਲੱਗਾ। ਅੱਛਾ। ਉਹਨੂੰ ਕਿਹੜਾ ਦਾ ਮਾਰਿਆ? ਉਹਨੂੰ ਪੱਟੋਂ ਕੱਢ ਕੇ ਢਾ ਲਿੱਤਾ ਸੀ। ਪੱਟੋਂ ਕੱਢ ਗਏ? ਅੱਛਾ ਪੱਟੋਂ ਕੱਢ ਗਏ ਜੀ। ਫਿਰ ਉਹਦੇ ਬਾਅਦ ਉੱਥੇ ਇੱਕ ਹੋਰ ਗੁਰਦਵੰਦ ਪਹਿਲਵਾਨ ਸੀ ਜੀ, ਮੁਤਨਾਲਿਆ, ਉਹਦੇ ਨਾਲ ਹੋਈ, ਉਹਨੂੰ ਵੀ ਕੋਈ 1.5 ਮਿੰਟ ਨਹੀਂ ਲੱਗਾ ਹੋਣਾ ਇਨਸ਼ਾਅੱਲਾ, ਉਹਨੂੰ ਵੀ ਢਾ ਲਿੱਤਾ। ਉਹਨੂੰ ਕਿਹੜਾ ਦਾ ਮਾਰਿਆ? ਉਹਨੂੰ ਕੈਦ ਪਾ ਦਿੱਤੀ। ਕੈਦ ਪਾ ਦਿੱਤੀ ਜੀ। ਅੱਛਾ। ਉੱਥੋਂ ਤਾਂ ਫਿਰ ਉਹ ਬਚ ਕੇ ਨਹੀਂ ਨਾ? ਫਿਰ ਇੱਕ ਹੋਰ ਉੱਥੋਂ ਦਾ ਪਹਿਲਵਾਨ ਸੀ ਜੀ ਜੋਤੀ, ਉਹ ਲੜਿਆ, ਉਹਨੂੰ ਵੀ ਢਾ ਲਿੱਤਾ। ਇਸ ਤਰ੍ਹਾਂ ਇਹ ਜਿਹੜੇ ਦੱਖਣ ਦੇ ਪਹਿਲਵਾਨ ਸਨ ਜੀ, ਹਾਂਜੀ, ਉੱਥੋਂ ਦੇ ਮਸ਼ਹੂਰ ਪਹਿਲਵਾਨ ਸਨ ਜੀ। ਜੀ। ਯਾਨੀ ਇੱਥੋਂ ਤੁਹਾਡਾ ਫਿਰ ਹੌਸਲਾ ਜਿਹੜਾ ਉਹ ਵਧਣਾ ਸ਼ੁਰੂ ਹੋਇਆ ਜੀ। ਅੱਛਾ। ਇਹ ਫਰਮਾਓ ਕਿ ਨਹੀਂ ਹੌਸਲਾ ਤਾਂ ਤੁਹਾਡੀ ਦੁਕਾਨ ਨਾਲ ਲੱਗੇ ਸ਼ੁਰੂ ਦਾ ਹੀ ਜੀ? ਠੀਕ। ਨਹੀਂ ਕੁਛ ਤਾਂ ਫਰਮਾਇਆ ਨਾ, ਕੁਛ ਕੁਸ਼ਤੀਆਂ ਸ਼ੁਰੂ 'ਚ ਤੁਸੀਂ ਬਰਾਬਰ ਵੀ ਰਹੇ ਜੀ। ਹਾਂ।
लेकिन पहली कुश्ती फिर थोड़ी देर बाद हुई। अच्छा, कोई ऐसा मौका पहलवान जी, ऐसा मौका भी अलग करे आया है जिसे विच तुसी हार गए हो? नहीं जी, अल्लाह मियां दे करम नाल जी नाल शायद कोई पहलवान होवे जिहड़ा नहीं डटा होएगा जी। मैं नहीं डटा जी अज तोड़ी अल्लाह मियां दी करम नाल जी। जी शुक्र। अच्छा ये फरमाओ जी, एक सवाल पूछना जी, साढ़े अपने दार हैं जी जी, साडा फन कुश्ती का जिहड़ा है इस ते सानू फख्र है जी, खास तौर पर तुहाडे खानदान ते। अच्छा, लेकिन ये फन जिहड़ा पहलवानी दा है ये बाहर दे मुल्क भी हूँ चला गया है जी। अच्छा, उत्थे इहनू हुण फ्री स्टाइल आख्या जांदा जी। जी हाँ, तुसी जदों बाहर जाके लड़दे हो ते आया तुसी ओह जिहड़े तुहाडे अपने फन ने, अपने जिहड़े तुहाडे दा ने उहनां नू इस्तेमाल करदे हो, या जिहड़े ओह दा जिहड़े उहनां दे हुंदे ने ओह भी इस्तेमाल करदे हो, ओह दा तुसां किसां सिखे? वो तो जी वो भी इस्तेमाल किए जो साढ़े दाल ने ना जी, असं ये भी इस्तेमाल कर रहे हैं अपने। अच्छा, दो दे जी हाँ। अच्छा, भैन नहीं कुछ समझते? अच्छा, जी उन्होंने फर्स्ट स्टाइल कुश्ती है ना जी जी, वो चित होने की कोई बात नहीं, तो जी सा कुश्ती है चित हो जाना बड़ी मायूब जी चीज, ये कंड ला देना बड़ी मायूब गल समझ जी। हाँ, कि फलाना ढह पिया जी जी, तो ढैन में कुछ नहीं समझते, या तो 3 सैकंड तक दोनों शोल्डर उन्होंने दबी रखे जी जी, तो फिर उन्होंने एक भैन मिलता। अच्छा, तो या नाक आउट कर दे तो फिर जी, यानी शाने जड़े ने दबा के कंधे जड़े ने जी वो दबा के रखने पैंदे ने जी, 3 सैकंड तक दोनों कंधे लगे रहे जी जी, कोई पासा भी ना उच्चा हो, जो अगर 2 सैकंड तक लगे हो तीसरे गिणन थोड़ी उच्चा कर ले एक पासा तो फिर उन्हें गिने जाएगा। यानी ये कंधे लाने होंगे ने जी? जी ये जमीन के लटा के लाने होंगे जी? हाँ। अच्छा, समझ गया जी। अच्छा, ये बाहर तुसा कि कुश्तियां लड़िया जी? बाहर तो जी मैं 1967 लड़ी जी जी, वर्ल्ड चैंपियनशिप उत्थे हो रही थी लंदन के विच जी, ते उन्होंने सानू भी दावतनामा दिता। अच्छा, ते जिस तरह बाकी दे मुल्कां नू दावतनामा दित्ते सी इस तरह साडे कोल भी आए जी जी, सानू भी दावतनामा दे गए जी। अच्छा, ते इंडिया दे विच भी गए, इंडिया दे विच भी उत्थे लारा सिंह आया फर्स्ट स्टाइल दा पहलवान है। अच्छा, ते उहनू भी दे गए, उहने भी कहा मैं आवांगा, असीं जिस वेले गए ते उह ना आया जी उत्थे, असीं फिर उत्थे कुश्तियां लड़दे रहे। किन्नियां किन्ने कु पहलवान दुनिया दे इकट्ठे हो जांदे उत्थे? उसे जी कोई दूर 200 पहलवान थी। अच्छा, ते 5000 पाउंड इनाम सी जी साडे वालों। तुहाडे वालों? जी साडे वालों। अच्छा, ते मसलन जेड़ा भी मेरे किसी भाई नूं ढा लवे जी जी, असीं 5000 पाउंड अपनी तरफों देवांगे। अच्छा जी, उसे जी कोई सारे 44 मुकाबले होए ते जिहदे विच अलमी दी करम नाल सारे कामयाबी नसीब होई जी जी। उथों जी सवेरे असीं आण लगे ते अपने एस के देवी साहब ने अलविदाई पार्टी दी। अच्छा जी, उस जी ये मुकाबला होया जी, ये जो मुकाबला होया जी ये तो समझ सा लिया जी? जी हाँ, ये थोड़ा मुकाबला आखिरी जो होया जी जी वो कितने होया जी? वो हैनरी बैरी है जी। हैनरी बैरी जी? अच्छा, वो किस मुल्क का जी? फ्रांस का मिल। फ्रांस का जी? अच्छा, वह कदों कामत या वह डील डॉल या कुछ दस सकते हो किस तरह का? बड़ा खूबसूरत जवान सी। अच्छा, ਉਹਨੂੰ ਤੁਸਾਂ ਕਿੱਦਾਂ ਮਾਰਿਆ? ਉਹਨੂੰ ਜੀ ਆਉਂਦੇ ਨੂੰ ਪਹਿਲੇ ਮੈਂ ਧੋਬੇ ਵੇਲਾ ਮਾਰਿਆ। ਅੱਛਾ, ਅਤੇ ਉਹ ਖੜਾ ਹੋਇਆ, ਫਿਰ ਮੈਂ ਢਾਕ ਮਾਰੀ। ਅੱਛਾ, ਅਤੇ ਤੀਸਰੀ ਵਾਰੀ ਜਿਸ ਵੇਲੇ ਖੜਾ ਹੋਇਆ ਨਾ ਅਤੇ ਉਹ ਫਿਰ ਸਟੈਲ ਦਾ ਦਾ ਆਏ ਅਗਲੇ ਦੀ ਗਰਦਨ ਚੁਕਾ ਕੇ। ਅੱਛਾ, ਅਤੇ ਗੋਡਾ ਮਾਰਨਾ ਸੀਨੇ ਦੇ ਵਿੱਚ। ਅੱਛਾ, ਉਹਨੂੰ ਮੈਂ ਗੋਡਾ ਮਾਰਿਆ, ਉਹ ਫਿਰ ਨਾਕਆਊਟ ਹੋ ਗਿਆ। ਨਾਕਆਊਟ ਹੋ ਗਿਆ ਜੀ? ਅੱਛਾ, ਯਾਨੀ ਉੱਥੋਂ ਤੁਹਾਨੂੰ ਇਹ ਰੁਸਤਮ ਜ਼ਮਾਨ ਦਾ? ਜੀ ਹਾਂ, ਆਪਣੇ ਉੱਥੇ ਤਸਵੀਰ ਉਸ ਵੇਲੇ ਦੇਖਣ ਜੀ ਜੀ, ਐਸ ਕੇ ਦੇਵੀ ਸਾਹਿਬ ਜੀ ਉਹਨਾਂ ਨੇ ਫਿਰ ਬੇਟੀ ਬੂਟੀ ਬੰਨੀ। ਅੱਛਾ, ਤੇਰਾ ਨਾਂ ਕੀ ਲਈਦਾ? ਅਸੀਂ ਆਉਣ ਲੱਗੇ ਤੇ ਲਵਦਾਈ ਪਾਰਟੀ ਰੱਖੀ ਜੀ ਉਹਨਾਂ ਨੇ। ਅੱਛਾ, ਇਹ ਭਲਵਾਨ ਜੀ ਇਹ ਫਰਮਾਓ ਕਿ ਇਹਦਾ ਮੁਕਾਬਲਾ ਹੋਇਆ ਬੈਨੁ ਲਖਵਾਮੀ ਜਿਹਨੂੰ ਕਹਿਣਾ ਚਾਹੀਦਾ ਸਾਰੀ ਦੁਨੀਆ ਦਾ ਜੀ, ਉਹਦੇ 'ਚ ਕਿੰਨੇ ਕੁ ਲੋਕ ਵੇਖਣ ਵਾਲੇ ਮੌਜੂਦ ਸਨ? ਉਹ ਜੀ ਸਾਰਾ ਸਟੇਡੀਅਮ ਭਰ ਗਿਆ, ਅਸੀਂ ਤਾਂ ਫਿਰ ਵੀ ਬੰਦੇ ਖਲੋਤੇ ਸੀ, ਕੋਈ ਸੀਟ ਨਹੀਂ ਸੀ ਰਹੀ। ਅੱਛਾ, ਜਦੋਂ ਤੁਸੀਂ ਰੁਸਤਮੇ ਜਮਾਂ ਹੋਏ ਜੀ, ਹੈਨਰੀ ਸਾਹਿਬ ਨੂੰ ਤੁਸੀਂ ਆਪਣਾ ਜਿੱਤ ਕਰ ਦਿੱਤਾ ਜੀ, ਅਤੇ ਉਦੋਂ ਹਜੂਮ ਦਾ ਕੀ ਹਾਲ ਸੀ? ਬੜੀ ਦੁਨੀਆ ਸੀ ਜੀ।
ਨਹੀਂ ਉਹ ਕੀ ਉਹਨਾਂ ਨੇ ਕਿਸ ਤਰ੍ਹਾਂ ਉਸ ਤੁਹਾਡੀ ਫਤਿਹ ਨੂੰ ਕਿਸ ਤਰ੍ਹਾਂ ਮਨਾਇਆ ਖਾਸ ਤੌਰ 'ਤੇ ਪਾਕਿਸਤਾਨੀਆਂ ਨੇ ਉਹ ਤਾਂ ਜੀ ਪਾਕਿਸਤਾਨ ਜ਼ਿੰਦਾਬਾਦ ਦੇ ਨਾਲ ਉਹ ਵਜੇ ਕੁਛ ਕਹਿਣ ਦੀ ਗੱਲ ਨਹੀਂ ਅੱਲਾ ਮੀਆਂ ਦੀ ਕਰਮ ਵਾਲੀ ਨਾਲ ਜੀ ਅੱਛਾ ਜੀ ਉਹ ਫਿਰ ਉਹਨਾਂ ਨੇ ਅਲਵਿਦਾਈ ਪਾਰਟੀ ਰੱਖੀ ਦੇ ਵਿੱਚ ਨਾਲ ਜੀ ਪ੍ਰੈਸ ਕਾਨਫਰੰਸ ਰੱਖ ਲਿੱਤੀ ਅੱਛਾ ਅਸੀਂ ਜਿਸ ਵੇਲੇ ਆਉਣ ਲੱਗੇ ਤਾਂ ਮੈਂ ਕਿਹਾ ਵੀ ਅਸੀਂ ਹੁਣ ਚੱਲੇ ਹਾਂ ਸਾਡੇ ਬਾਅਦ ਅਗਰ ਕੋਈ ਵੀ ਕਵੇ ਕਿ ਮੈਂ ਨਹੀਂ ਸਹਿਗਾ ਮੈਂ ਹੁੰਦਾ ਤੇ ਮੈਂ ਲੜਦਾ ਤੇ ਤੁਸੀਂ ਸਾਨੂੰ ਇਤਲਾਹ ਕਰੋ ਅਸੀਂ 24 ਘੰਟਿਆਂ 'ਚ ਇਨਸ਼ਾ ਅੱਲਾਹ ਤਾਲਾ ਫਿਰ ਵਾਪਸ ਆ ਜਾਵਾਂਗੇ ਵਾਪਸ ਆ ਜਾਵਾਂਗੇ ਲਓ ਜੀ ਸਾਨੂੰ ਹਾਲੀ ਕੋਈ 2 ਹਫ਼ਤੇ ਗੁਜ਼ਰੇ ਹੋਣਗੇ ਕਰਾਚੀ ਦੇ ਜਿਵੇਂ ਤਾਜਪੋਸ਼ੀ ਦਾ ਬੰਦੋਬਸਤ ਹੁੰਦਾ ਪਿਆ ਸੀ ਅਤੇ ਉਧਰੋਂ ਟੈਲੀਗ੍ਰਾਮ ਆਉਣ ਲੱਗ ਪਈਆਂ ਬਈ ਹੁਣ ਤੁਸੀਂ ਆਓ ਇੱਥੇ ਦਾਰਾ ਸਿੰਘ ਆਇਆ ਵੇ ਦਾਰਾ ਸਿੰਘ ਕਹਿ ਰਿਹਾ ਕਿ ਬਈ ਕਿਸੇ ਭੋਲੂ ਬਰਾਦਰਾਂ ਨੂੰ ਬੁਲਾਓ ਮੈਂ ਲੜਨਾ ਚਾਹੁੰਦਾ ਹਾਂ ਉਹ ਜੀ ਦੂਸਰੇ ਦਿਨ ਹੀ ਫਿਰ ਅਕਰਮ ਨੂੰ ਉੱਥੋਂ ਲੰਡਨ ਕਰ ਦਿੱਤਾ ਅਕਰਮ ਨੇ ਕਿਹਾ ਬਈ ਦੂਸਰੇ ਭਲਵਾਨਾਂ ਨੂੰ 5,000 ਪਾਉਣ ਲਈ ਇਨਾਮ ਸੀ ਤੂੰ ਸਾਡੇ ਹਮਸਾਇਆ ਮੁਲਕ ਦਾ ਤੈਨੂੰ 6,000 ਪਾਉਣੇ ਅਗਰ ਤੂੰ ਟਾਵੇਂ ਤੇ ਉਹ ਕਹਿਣ ਲੱਗਾ ਪਹਿਲੇ ਮੇਰੇ ਭਾਈ ਨਾਲ ਲੜ ਇਹਨੇ ਕਿਹਾ ਪਹਿਲੇ ਭਾਈ ਨੂੰ ਲਾ ਤੇ ਤੂੰ ਰੈਫਰੀ ਬਣ ਉਹਨੂੰ ਢਾ ਲਾਂਗਾ ਤੇ ਫਿਰ ਉਹਨੂੰ ਰੈਫਰੀ ਬਣਾ ਲਵੀ ਤੇ ਤੂੰ ਲੜ ਤੁਸੀਂ ਦੋਵੇਂ ਭਰਾ ਇੱਕੋ ਟਾਈਮ ਦੇ ਉੱਤੇ ਮੇਰੇ ਨਾਲ ਲੜੋ ਠੀਕ ਹੈ ਜੀ ਉਹਦੇ ਜੀ ਕੋਈ 8-9 ਡੰਗਰ ਸੀ ਸਾਰੇ ਡੰਗਰ ਹੀ ਛੱਡ ਕੇ ਨੱਸ ਗਿਆ ਉੱਥੋਂ ਛੱਡ ਗਿਆ ਜੀ ਹਾਂ ਆਪਣੇ ਪ੍ਰੋਗਰਾਮ ਹੀ ਸਾਰੇ ਛੱਡ ਕੇ ਚਲਾ ਗਿਆ ਫਿਰ ਤੂੰ ਉੱਥੋਂ ਦੇ ਹਿੰਦੂ ਸਿੱਖਾਂ ਨੇ ਵੀ ਉਹਨੂੰ ਲਾਮਤਾ ਮਲਾਮਤਾ ਪਾਈਆਂ ਕਿ ਜੇ ਤੂੰ ਲੜਨਾ ਹੀ ਨਹੀਂ ਸੀ ਅੱਛਾ ਇਹ ਫਰਮਾਓ ਜੀ ਕਿ ਪਿਛਲੇ ਦਿਨਾਂ ਵਿੱਚ ਕੁਵੈਤ ਦੇ ਵਿੱਚ ਇੱਕ ਬੜਾ ਵੱਡਾ ਮੁਕਾਬਲਾ ਆਇਆ ਜੀ ਜੀ ਜੇ ਤੁਸੀਂ ਹਿੱਸਾ ਲਿਆ ਜੀ ਤੁਸੀਂ ਭਰਾਵਾਂਗੇ ਜੀ ਇਹਦਾ ਕੁਛ ਤਫਸੀਲ ਸਾਨੂੰ ਦੱਸੋ ਜੀ ਅਖਬਾਰ 'ਚ ਅਸਾਂ ਪੜ੍ਹੀ ਸੀ ਜੀ ਅਤੇ ਉੱਥੇ ਤੁਸੀਂ ਫਿਰ ਦੁਨੀਆਂ ਨੂੰ ਚੈਲੰਜ ਦਿੱਤਾ ਜੀ ਜੀ ਇਹ ਹੀ ਤਫਸੀਲ ਦੱਸੋ ਜੀ ਉੱਥੇ ਜੀ ਉੱਥੇ ਗੈਰ ਮੁਲਕੀ ਪਹਿਲਵਾਨ ਇਕੱਠੇ ਹੋਏ ਸਨ ਕਿੰਨੇ ਜੀ ਕੋਈ 8-10 ਭਲਵਾਨ ਹੋਏ ਸਨ ਅੱਛਾ ਤੇ ਉੱਥੋਂ ਦਾ ਵੀ ਇੱਕ ਪਹਿਲਵਾਨ ਜੀ ਸ਼ਾਹਬਾਨ ਬਾਕਰ ਉਹਦਾ ਨਾਂ ਹੈ ਜੀ ਉਹਨੇ ਕਿਹਾ ਜੀ ਮੈਂ ਲੜਨਾ ਵਾ ਮੈਂ ਪੈਰ ਥੱਲੇ ਰੱਖ ਕੇ ਯੂੰ ਕਰ ਦਿਆਂਗਾ ਫਲਾਨ ਕਰ ਦਿਆਂਗਾ ਡੀਂਗਾਂ ਮਾਰੀਆਂ ਆਹੋ ਤੇ ਅਸੀਂ ਕਿਹਾ ਬਈ ਲੜ ਤੂੰ ਫਿਰ ਕਹਿਣ ਲੱਗਾ ਜੀ ਮੈਂ 10 ਨੂੰ ਲੜਾਂਗਾ ਫਿਰ ਕਹਿਣ ਲੱਗਾ ਜੀ ਮੈਂ ਹੁਣ ਨਹੀਂ ਲੜ ਸਕਦਾ ਅੱਛਾ ਤੇ ਮੈਂ ਅਕਤੂਬਰ ਦੇ ਵਿੱਚ ਲੜਾਂਗਾ ਅੱਛਾ ਦੇਖੋ ਹੁਣ ਲੜਦਾ ਕਿ ਨਹੀਂ ਲੜਦਾ ਅੱਛਾ ਉੱਥੇ ਜਿੰਨੀਆਂ ਕੁਸ਼ਤੀਆਂ ਹੋਈਆਂ ਉਹਨਾਂ ਦਾ ਕੋਈ ਤਫਸੀਲ ਦੱਸੋ ਨਾ ਸਾਨੂੰ ਉੱਥੇ ਜੀ ਅਕਰਮ ਅਤੇ ਗੋਗਾ ਲੜਦੇ ਨੇ ਅੱਕੀ ਆਹੋ ਜੀ ਤਿੰਨ ਕੁ ਲੰਗਰ ਹੋਏ ਨੇ ਸਾਰੀਆਂ ਤਾਜ਼ੀਆਂ ਉੱਥੇ ਅੱਛਾ ਅੱਛਾ ਤਿੰਨਾਂ ਭਰਾਵਾਂ ਨੇ ਜੀ ਜਿੱਤੀ ਹਾਸਿਲ ਕੀਤੀ ਜੀ ਜੀ ਉੱਥੇ ਜੀ ਬੜਾ ਪਾਕਿਸਤਾਨ ਦਾ ਅੱਲਾ ਮੀਆਂ ਦੀ ਕਰਮ ਵਾਲੀ ਨਾਲ ਨਾਂ ਹੋਇਆ ਜੀ ਠੀਕ ਹੈ ਬਹੁਤ ਜ਼ਿਆਦਾ ਜ਼ਾਹਿਰ ਹੈ ਜੀ ਨਾ ਹੋਣਾ ਸੀ ਜੀ ਬੋਲੋ ਜੀ ਸਾਨੂੰ ਆਪਣੇ ਪਹਿਲਵਾਨਾਂ 'ਤੇ ਹਮੇਸ਼ਾ ਬੜਾ ਫਖਰ ਰਿਹਾ ਪੰਜਾਬ ਦੀ ਸਰਜ਼ਮੀਨ ਨੇ ਅਤੇ ਖਾਸ ਤੌਰ 'ਤੇ ਆਪਣਾ ਸਿਰ ਜਿਹੜਾ ਇਸ ਮਾਮਲੇ 'ਚ ਬੜਾ ਹਮੇਸ਼ਾ ਉੱਚਾ ਰੱਖਿਆ ਇਸੇ ਸਰਜ਼ਮੀਨ 'ਚ ਰੁਸਤਮ ਨਮਾ ਗਾਮਾ ਪਹਿਲਵਾਨ ਜਿਹੜੇ ਤੁਹਾਡੇ ਤਾਇਆ ਸਨ ਜੀ ਉਹ ਪੈਦਾ ਹੋਏ ਤਾਂ ਖੈਰ ਤੁਹਾਡੇ ਵਾਲਿਦ ਸਾਹਿਬ ਇਮਾਮ ਬਖਸ਼ ਸਾਹਿਬ ਆਪਣੇ ਜ਼ਮਾਨੇ ਦੇ ਸ਼ੇਰ ਸਨ ਮੰਨੇ ਸ਼ੇਰ ਸਨ ਤੁਸੀਂ ਜ਼ਿਕਰ ਕਰ ਚੁੱਕੇ ਹੋ ਕਿ ਉਹ ਰੁਸਤਮ ਹਿੰਦ ਸਨ ਜੀ ਤੁਹਾਡੇ ਉਸਤਾਦ ਹਮੀਦਾ ਪਹਿਲਵਾਨ ਦੀ ਇੱਕ ਮੰਨੀ ਵਿਅਕਤੀ ਸੀ ਜੀ ਤੁਹਾਡੇ ਖਿਆਲ ਦੇ ਵਿੱਚ ਮੁਲਕ ਵਿੱਚ ਪਹਿਲਵਾਨੀ ਦੇ ਫਨ ਨੂੰ ਤਰੱਕੀ ਦੇਣ ਵਾਸਤੇ ਇਹਨੂੰ ਉੱਚਾ ਚੁੱਕਣ ਵਾਸਤੇ ਇਹਨੂੰ ਹੋਰ ਅੱਗੇ ਵਧਾਉਣ ਵਾਸਤੇ ਸਾਨੂੰ ਕੀ ਕੁਝ ਕਰਨਾ ਚਾਹੀਦਾ ਇਹ ਤਾਂ ਜੀ ਹਕੂਮਤ ਦੀ ਸਰਪ੍ਰਸਤੀ ਹੋਣੀ ਚਾਹੀਦੀ ਹੈ ਜੀ ਜੀ ਪਹਿਲਵਾਨੀ ਇੱਕ ਐਸਾ ਫਨ ਹੈ ਜੀ ਜਿਹੜੀ ਘਰੋਂ ਖਾ ਕੇ ਨਹੀਂ ਕੀਤੀ ਜਾ ਸਕਦੀ ਇਹ ਤਾਂ ਜਦੋਂ ਬਿਲਕੁਲ ਸਸਤਾ ਸੀ ਨਾ ਜ਼ਮਾਨਾ ਉਦੋਂ ਨਹੀਂ ਸੀ ਹੋ ਸਕਦੀ ਤੇ ਹੁਣ ਤੇ ਮਹਿੰਗਾਈ ਇੰਨੀ ਹੈ ਕਿ ਕੁਛ ਕਹਿਣ ਦੀ ਗੱਲ ਨਹੀਂ ਅਗਰ ਸਰਪ੍ਰਸਤੀ ਕੀਤੀ ਜਾਵੇ ਤਾਂ ਹਾਲੇ ਵੀ ਬੜੇ ਬੜੇ ਅੱਛੇ ਜਵਾਨ ਪੈਦਾ ਹੋ ਸਕਦੇ ਇਹ ਠੀਕ ਹੈ ਜੀ ਵੈਸੇ ਗਵਰਨਰ ਸਾਹਿਬ ਨੇ ਖਰ ਸਾਹਿਬ ਨੇ ਜੀ ਆਹੋ ਜੀ ਅਤੇ ਖਰ ਸਾਹਿਬ ਨੇ ਵਜ਼ੀਫੇ ਦਾ ਬੰਦੋਬਸਤ ਕੀਤਾ ਵਾਲਦ ਸਾਹਿਬ ਦੇ ਲਈ ਮੇਰੇ ਲਈ ਖੂਬ ਮੁਬਾਰਕ ਹੋਏ ਜੀ ਜੀ ਖੈਰ ਪਹਿਲਵਾਨ ਹੋਣਾ ਤਾਂ ਖੈਰ ਫਿਰ ਬੜੀ ਉੱਚੀ ਗੱਲ ਹੈ ਲੇਕਿਨ ਤੁਹਾਡਾ ਕੀ ਖਿਆਲ ਹੈ ਜੀ ਕਿ ਪਹਿਲਵਾਨੀ ਤਾਂ ਅਲੱਗ ਰਹੇ ਜੀ ਇੱਕ ਅੱਛੇ ਪਹਿਲਵਾਨ ਦਾ ਜਿਹੜਾ ਕਿਰਦਾਰ ਹੈ ਯਾਨੀ ਤੁਸੀਂ ਕੈਰੈਕਟਰ ਕਹਿਣਾ ਚਾਹੁੰਦੇ ਹੋ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਤੁਸੀਂ ਕੀ ਖੂਬੀਆਂ ਚਾਹੁੰਦੇ ਹੋ ਇੱਕ ਅੱਛੇ ਪਹਿਲਵਾਨ ਵਿੱਚ ਅੱਛੇ ਤੋਂ ਮੁਰਾਦ ਕੀ ਜੀ ਜਿਹੜੇ ਬਤੌਰ ਇਨਸਾਨ ਦੇ ਕੋਈ ਵੀ ਹੋਵੇ ਜੀ ਜੀ
ਜਿਹੜਾ ਹਰ ਇੱਕ ਦੇ ਲਈ ਅੱਛੇ ਕਿਰਦਾਰ ਬਿਹਤਰ ਨੇ ਜੀ ਜੀ ਤੁਹਾਡਾ ਮਿਲ ਕੇ ਬੜੀ ਖੁਸ਼ੀ ਹੋਈ ਜੀ ਸ਼ੁਕਰੀਆ ਜੀ ਸਲਾਮ ਰੇਡੀਓ ਆਟੋਗ੍ਰਾਫ अभी आप रुस्तम जमा भोलू पहलवान का इंटरव्यू सुन रहे थे। इंटरव्यू ले रहे थे राजा फारूक अली खान। इंटरव्यू की तरतीब पेशकश अकील अशरफ।